saya sekali saksi itu. Te, kami sangat berterima kasih. Jadi, sama kat kita muncul satu persen mawar kan. Jia, te, film, jogi mayu, it was very very big. Jangan jadi mukalla. Sini, saya entar kita lihat. Kita pun saya nak berkhidmat ki. Kalau kita ni punya baju, kita lagi, mungkin ada film, kita lagi. Mungkin kita punya kita ni film. Period film ni 70s, early 70s, 80s ni kita jadi film. The film is starred by Salman Khan, Sethupathi, and all Pooja Pali. The P.N. Sharma sir, me, Karanjit Pali, me, Sonu Bajwa, me, Sabji Ji Mahapali, me, Aman Karewal, Rishi Man, Kabiram Sethi, the Naal Khamma. So pretty much all cast is very good. The period film Mukhlaba, almost today, मेरे तो बर्थडे आलमोस्ट नाम पता होगा सारे क्योंकि हम थोड़ा जो मॉडरेटेड मुकाबले में रिलेशन से भी मेरी सोच से मुझे पांच छः एक दिन दिन होनी चाहिए और तो पहला साल दिन भी दो साल दिन पांच साल दिन दस साल दिन होनी रही है तो हम आप थोड़े अपने परफॉर्मेंस की वजह ना ये खत्म ही हो गया आजकल ये डर वाला है लेकिन तकलीफ हो गई है बिकॉज आजकल तो छः महीने ब्रेन सेरेमनी हो जाना तो पता नहीं मतलब छः महीने तक हो जाए मना करी हूँ सो मुकाबला पाँच सात साल तक कहता आजकल वो डर वाला ओके डी टू परफॉर्मेंस सो वीओ पाने से मेरे जो फोन फोन नहीं सी मिलते फिल्म ते बाकी जेडी डायरेक्ट की थी अपन सिनेमा जिन्हें फिल्म की थी अगर जो हम ग्रेस पर की थी सिंका जाता साढ़े साल इस क्लोज ते जेडी फिल्म ने प्रोडक्शन और वाइटर प्रोडक्शन सनी का जो बैठे हैं ते गंदी पाई थोड़े के लेवल पर नहीं आए सो बाकी जेडी तड़े कोशिश मांस से सोन गए फिल्म ना मतलब मसाला दस्ता पीस लाइक सेवेंटीज या फिल्म ते पीरियड तो एक बहुत क्यूट सी मल्टी वर्स स्टोरी है ते बाकी अगर क्वेश्चन जो होंगे तो सुपर सकते हैं ते जितने जितने जो हम फिट हैं तो सुपर सकते हैं एक ही मिनट सारा ना लगा कर लो ओके गाले करना चाहिए भाई उसको बाद में थैंक यू सारे उस वसे का ते एमबी ने काफी कुछ फिल्मों में दस लगता गया सारी स्टार का शॉट दस बार दस तरह ये जो सब्जेक्ट है मुकाबला जी ट्रेलर देखे हैं पढ़ा सब्जेक्ट है रसम है जिन्ही मंगनी ब्याह में उसके बाद तीसरा स्टेप को दर्जी मुकाबला उधर उधर कहानी बेस है ते उधर के चुपन है इमोशनल है ड्रामा है ते सारे सारे जिन्हें कलाकार ने मेरे नाम बैठे हुए हैं ते जिन्होंने बहुत को भी नाम दा किरदार निभाया ते उसे देखे ही है सारे ने बहुत अच्छा ते बाकी साढ़े वालों ही है कि 24 मई आ गई है ते सारे आगे जो थिएटर के विश्व लोग देखकर ते तो मैं भी ऐसे वाले जो बैठ गया सस्तिकल जी सारे को 24 मई को मुकलाबा फिल्म आ गई है और उस सारे को पता ही है और जो भी ऐसा थोड़ा सर्दा दिखता जाता है तो सियांदे थोड़ी बहुत बहुत मेरे पार्टी बेंदी है कि जिन्हें तुझे जो शिद्दत ना मेहनत ना आए थे आंदे उन्हीं का ऐसी हेल्प थोड़े तो रिक्वायर करते हैं ऐसी जाते हैं थोड़ा भी पूरा उन्हें ही योगदान होगे जिन्हें एक पंजाबीयत वास्ते या पंजाबी इंडस्ट्री वास्ते असी अपना समझते हैं या एक दर्शकता समझते हैं तुसी सारे नुमाइंदे हो तुसी फिल्म के बारे च कल्चर के बारे च ज्यादा जानते हो सकता है कि उन्हें साड़ी ऑडियंस ना भी जानती हो जिन्ना तुसी जानते हो पर इस करके मैं तो अपने वालों यही बेनती करांगा कि जदों पंजाबी फिल्म कोई आती है तो जिन्ना थोड़े तो हो सकता है उन्हें प्रमोट करने की मतलब तुसी कोशिश करो और ये मतलब मेरे वालों मैं किसी ने सलाह नहीं दी थी कि भी मैं इस तरह की गल करूंगा ये मेरे दिल की गल है कि मैं थोड़े तो की चाहता है जितना दूसरी लोग साढ़े तो मतलब खास करके जब मैं अपनी गल करा इंडिविजुअल मैं तो लोग ही एक्सपेक्ट करते हैं कि जब मैं कोई रोल कर रहे हैं जो कॉमिक रोल है तो लोग मैं एंटरटेन करा हसावा उन्होंने मनोरंजन करा जे कोई और कैरेक्टर कर रहा है ट्रैजिक है कोई सीरियस इमोशनल कर रहे हैं या नेगेटिव कर
ਤਾਂ ਤੁਸੀਂ ਮਤਲਬ ਮੈਨੂੰ ਇਸ ਕਰਕੇ ਅਹਿਸਾਸ ਹੋਇਆ ਕਿ ਬੜੀ ਦੇਰ ਤੋਂ ਮੈਂ ਤੁਹਾਡੇ ਨਾਲ ਜੁੜਿਆ। ਇਸੀ ਤਰ੍ਹਾਂ ਮੈਂ ਵੀ ਤੁਹਾਡੇ ਤੋਂ ਐਕਸਪੈਕਟ ਕਰਦਾ ਕਿ ਤੁਸੀਂ ਵੀ ਜਦੋਂ ਤੁਹਾਨੂੰ ਮੌਕਾ ਮਿਲਦਾ ਹੈ ਪੰਜਾਬੀ ਇੰਡਸਟਰੀ ਦੀ ਗਰੋਥ ਵਾਸਤੇ, ਇਹਦੀ ਪ੍ਰੋਗਰੈਸ ਵਾਸਤੇ। ਇਹਦੇ ਕੀ ਫਿਲਮ ਦਾ ਟਾਈਮ ਆਇਆ ਤੇ ਹੁਣ ਤੁਹਾਨੂੰ ਸੱਦਾ ਮਿਲਿਆ ਤੇ ਤੁਸੀਂ ਇੱਕ ਇੱਕ ਛੋਟਾ ਜਿਹਾ ਕਾਲਮ ਦੇ ਦਿਓ, ਜਗ੍ਹਾ ਦੇ ਦਿਓ ਅਖਬਾਰ ਨੇ। ਜਦੋਂ ਵੀ ਮੌਕਾ ਮਿਲੇ, ਜਦੋਂ ਵੀ ਮੌਕਾ ਮਿਲੇ ਤੁਹਾਨੂੰ ਆਪਣੀ ਇੰਡਸਟਰੀ ਦੇ ਬਾਰੇ, ਆਪਣੀ ਲੈਂਗੁਏਜ ਬਾਰੇ, ਉਹਨੂੰ ਪ੍ਰਮੋਟ ਕਰਨ ਬਾਰੇ, ਤਾਂ ਤੁਸੀਂ ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਤੁਸੀਂ ਵੀ ਜ਼ਰੂਰ ਯੋਗਦਾਨ ਦਿਆ ਕਰੋ। ਸ਼ਾਇਦ ਤੁਸੀਂ ਬਾਅਦ ਵਿੱਚ ਕਹੋ ਕਿ ਅਸੀਂ ਤਾਂ ਦਿੰਦੇ ਹੀ ਹਾਂ, ਪਰ ਇਹ ਮੇਰੀ ਬੇਨਤੀ ਹੈ, ਇਹਨੂੰ ਵੀ ਪ੍ਰਵਾਨ ਕਰੋ। ਬਾਕੀ ਰਹੀ ਫਿਲਮ ਜਿੰਨਾ ਕੁ ਤੁਸੀਂ ਦੇਖਿਆ ਟ੍ਰੇਲਰ, ਜੇ ਮੈਨੂੰ ਪੁੱਛੋਗੇ ਕਿ ਮੇਰਾ ਕੀ ਇਸ ਫਿਲਮ ਦੇ ਵਿੱਚ ਰੋਲ ਹੈ, ਮੈਨੂੰ ਲੱਗਦਾ ਕਿ ਮੇਰਾ ਮੇਨ ਰੋਲ ਹੈ। ਐਮੀ ਔਰ ਸੋਨਮ ਬਾਜਵਾ ਜੀ ਇਹ ਸੈਕਿੰਡ ਲੀਡ ਤੇ ਹੋਣਗੇ, ਫਸਟ ਲੀਡ ਤੇ ਮੈਂ, ਮੈਨੂੰ ਏਦਾਂ ਲੱਗਦਾ ਹੈ। ਹੋ ਸਕਦਾ ਗਲਤ ਹੋਵੇ, ਪਰ ਮੈਨੂੰ ਏਦਾਂ ਲੱਗਦਾ ਕਿ ਫਿਲਮ ਦਾ ਹੀਰੋ ਮੈਂ। ਔਰ ਅਗਰ ਸਿੰਸੀਅਰਲੀ ਕਿਸੇ ਵੀ ਕੈਰੇਕਟਰ ਤੋਂ ਪੁੱਛੋਗੇ, ਕੁੱਕੀ ਭਾਜੀ ਤੋਂ ਜਾਂ ਹੋਰ ਅਨਮੋਲ ਜੀ ਤੋਂ, ਹਰੇਕ ਬੰਦੇ ਨੂੰ ਇਸ ਤਰ੍ਹਾਂ ਦਾ ਮਹਿਸੂਸ ਹੋਇਆ ਕਿ ਸ਼ਾਇਦ ਮੈਂ ਹੀ ਸੈਂਟਰਲ ਐਕਸਲ ਹੈ ਇਸ ਫਿਲਮ, ਸ਼ਾਇਦ ਮੇਰੇ ਹੀ ਆਲੇ ਦੁਆਲੇ ਘੁੰਮ ਰਹੀ ਹੈ। ਇਹ ਸ਼ਾਇਦ ਖਾਸੀਅਤ ਹੈ ਕਹਾਣੀ ਦੀ, ਇਹ ਸ਼ਾਇਦ ਖਾਸੀਅਤ ਹੈ ਡਾਇਰੈਕਟਰ ਸਾਹਿਬ ਦੀ। ਇਹਨਾਂ ਨੇ ਹਰੇਕ ਕੈਰੇਕਟਰ ਨੂੰ ਇੰਨਾ ਬਿਲਡਅਪ ਕੀਤਾ ਹੈ, ਇੰਨਾ ਇੰਪੋਰਟੈਂਟ ਬਣਾਇਆ ਕਿ ਮੈਨੂੰ ਲੱਗਦਾ ਕਿ ਪਹਿਲੀ ਵਾਰ ਮੈਨੂੰ ਐਸ ਹੀਰੋ ਫਿਲਮ ਮਿਲੀ ਇਹ ਮੁਕਲਾ। ਔਰ ਮੈਂ ਅਗਰ ਮੈਨੂੰ ਇਸ ਤਰ੍ਹਾਂ ਇਹਨਾਂ ਨੇ ਪ੍ਰੋਜੈਕਟ ਕੀਤਾ ਤਾਂ ਮੈਂ ਉਹਦੇ ਨਾਲ ਪੂਰਾ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਜੇ ਥੋੜਾ ਬਹੁਤ ਗ੍ਰੇਸ ਦੀ ਲੋੜ ਪਈ ਤਾਂ ਤੁਸੀਂ ਦੇ ਦਿਓ ਭਾਜੀ, ਪਾਸ ਮਾਰਕ ਦੇ ਦਿਓ, ਪਰ ਮੈਨੂੰ ਲੱਗਦਾ ਨਹੀਂ ਹੈ। ਮੈਂ ਤਾਂ ਅਟੈਕਟ ਕਰਕੇ ਆਇਆ 100 ਚੋਂ 95 ਨੰਬਰਾਂ ਦਾ ਪੇਪਰ, ਜੇ ਤੁਹਾਨੂੰ ਫਿਰ ਵੀ ਕੁਛ ਘੱਟ ਲੱਗੇ ਤਾਂ ਡੈਫੀਨੇਟਲੀ ਮੈਂ ਇਹ ਬੇਨਤੀ ਕਰਾਂਗਾ ਕਿ ਤੁਸੀਂ ਮੇਰੇ ਨੂੰ ਥੋੜਾ ਪਾਰਸ਼ੈਲਿਟੀ ਕਰ ਦਿਓ। ਇੰਨਾ ਕੁ ਟ੍ਰੇਲਰ ਦੇਖ ਕੇ ਤੁਹਾਨੂੰ ਇਹ ਸਮਝ ਪੈ ਗਈ ਹੋਏਗੀ ਕਿ ਇੱਕ ਸੰਯੁਕਤ ਪਰਿਵਾਰ ਦੀ ਕਹਾਣੀ, ਉਸ ਵੇਲੇ ਦੀ ਕਹਾਣੀ ਹੈ ਜਦੋਂ ਬੰਦਾ ਸੈਲਫ ਸੈਂਟਰਲਾਈਜ਼ ਨਹੀਂ ਹੋਇਆ ਸੀਗਾ, ਜਦੋਂ ਆਪਣੇ ਆਪਣੇ ਬਾਰੇ ਸੋਚਦੇ ਸੀਗੇ, ਅਸੀਂ ਜਿਸ ਜ਼ਮਾਨੇ ਚ ਸੋਚ ਰਹੇ ਹਾਂ ਇਹ ਉਸ ਵੇਲੇ ਦੀ ਗੱਲ ਨਹੀਂ। ਔਰ ਇਹ ਫਿਲਮ ਦੇਖਦੇ ਹੋਏ ਤੁਸੀਂ ਹੱਸਦੇ ਰਹੋਗੇ, ਇੰਜੋਏ ਕਰਦੇ ਰਹੋਗੇ, ਗਾਣੇ ਕਹਾਣੀ ਐਕਟਿੰਗ ਸਭ ਕੁਛ ਇੰਜੋਏ ਕਰੋਗੇ। ਪਰ ਕਿਤੇ ਨਾ ਕਿਤੇ ਜੇ ਤੁਸੀਂ ਰੀਅਲ ਵਿੱਚ ਪੰਜਾਬੀਅਤ ਨਾਲ ਜੁੜੇ ਹੋਏ, ਕਿਤੇ ਨਾ ਕਿਤੇ ਦਿਲ ਦੇ ਵਿੱਚ ਅੰਤਰਾਤਮਾ ਦੇ ਵਿੱਚ ਪੀਸ ਵੀ ਜ਼ਰੂਰ ਹੋਊਗੀ ਕਿ ਅਸੀਂ ਵਟਸਐਪ ਔਰ ਇਹ ਫੇਸਬੁੱਕ ਔਰ ਇਹ ਸੂਰਜ ਚੰਦ ਸਿਤਾਰਿਆਂ ਤੱਕ, ਮੰਗਲ ਗ੍ਰਹਿ ਤੱਕ ਤਾਂ ਪੁੱਜ ਗਏ, ਪਰ ਬਾਕੀ ਕਾਫੀ ਕੁਛ ਅਸੀਂ ਪਿੱਛੇ ਭੁੱਲਦੇ ਵੀ ਗਏ, ਛੁੱਟ ਵੀ ਰਹੇ ਹਾਂ। ਸਾਡੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਬਾਹਰਲੇ ਮੁਲਕਾਂ ਚ ਜਾ ਕੇ ਲੋਕ ਸਾਨੂੰ ਮੋਢਿਆਂ ਤੇ ਚੁੱਕ ਲੈਂਦੇ ਨੇ, ਕਹਿੰਦੇ ਕਿ ਤੁਹਾਡਾ ਸ਼ੁਕਰੀਆ, ਥੈਂਕਫੁਲ ਹੈ ਤੁਹਾਡੇ, ਤੁਸੀਂ ਉਹ ਕਲਚਰ ਜਿਹਨੂੰ ਅਸੀਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਉਹਨਾਂ ਨੂੰ ਸਮਝ ਨਹੀਂ ਪੈਂਦੀ, ਪਰ ਇਹ ਫਿਲਮਾਂ ਦੇਖ ਕੇ ਫਿਰ ਉਹ ਸਾਨੂੰ ਕੁਐਸਚਨ ਕਰਦੇ। ਮੈਂ ਥੈਂਕਸ ਕਰਾਂਗਾ ਵਾਈਟ ਫਿਲਮ ਦਾ ਪ੍ਰੋਡਿਊਸਰ ਸਾਹਿਬ ਦਾ ਕਿ ਉਹਨਾਂ ਨੇ ਹੌਸਲਾ ਕੀਤਾ ਕਿ ਉਸ ਕੜੀ ਨੂੰ, ਉਸ ਜਿਹੜੇ ਸਾਡੇ ਫੁੱਟਪ੍ਰਿੰਟਸ ਹੈ ਜਿਹਨਾਂ ਨੂੰ ਅਸੀਂ ਧੁੰਦਲਾ ਕਰ ਚੁੱਕੇ ਹਾਂ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ। ਬਸ ਦੋ ਤਿੰਨ ਦਿਨ ਰਹਿ ਗਿਆ 24 ਮਹੀਨੇ ਸਾਡੀ ਫਿਲਮ ਆ ਰਹੀ ਹੈ ਐਂਡ ਪਰਸਨਲੀ ਮੈਂ ਇਹ ਕਹੂੰਗੀ ਕਿ ਪੀਰੀਅਡ ਫਿਲਮਾਂ ਬਹੁਤ ਆਉਣੀਆਂ ਆ ਐਂਡ ਆਹ ਵੀ ਪੀਰੀਅਡ ਫਿਲਮ ਆ, ਬਟ ਜਿੱਦਾਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ
ਪੁਰਾਣੇ ਜਿਹੜੇ ਆਪਣੇ ਟ੍ਰੈਡੀਸ਼ਨ ਜੋ ਹੁੰਦੇ ਆ ਰਿਵਾਜ਼ ਜੋ ਕਹੀਦਾ ਆ ਇੰਨਾ ਜ਼ਿਆਦਾ ਨਹੀਂ ਪਤਾ ਸੋ ਮੈਨੂੰ ਵੀ ਐਕਚੁਅਲੀ ਮੁਗਲਾਵਾਂ ਬਾਰੇ ਪਹਿਲਾਂ ਇੰਨਾ ਪਤਾ ਨਹੀਂ ਸੀਗਾ ਫਿਲਮ ਕਰਨ ਤੋਂ ਬਾਅਦ ਪਤਾ ਲੱਗਿਆ ਸੋ ਆਈ ਐਮ ਗਲੈਡ ਕਿ ਫਿਲਮ ਦੇ ਥਰੂ ਮੈਨੂੰ ਪੰਜਾਬੀ ਸੱਭਿਆਚਾਰ ਤੋਂ ਜੁੜੀ ਇੱਕ ਹੋਰ ਚੀਜ਼ ਬਾਰੇ ਪਤਾ ਲੱਗਿਆ ਸੋ ਇਹ ਨਹੀਂ ਇੱਦਾਂ ਦੀ ਫਿਲਮਾਂ ਕਿ ਯੂਥ ਵੀ ਇੰਜੋਏ ਕਰੂੰਗੀ ਬਿਕੋਜ਼ ਦੇਰ ਇਜ਼ ਅ ਲਵ ਸਟੋਰੀ ਅ ਸਵੀਟ ਲਵ ਸਟੋਰੀ ਜਦੋਂ ਫੋਨ ਨਹੀਂ ਸੀ ਹੁੰਦੇ ਇੰਨਾ ਈਜ਼ੀਲੀ ਨਹੀਂ ਸੀ ਹੁੰਦਾ ਯੂ ਨੋ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਉਹਨਾਂ ਕਮਿਊਨੀਕੇਟ ਕਰਨਾ ਸੋ ਯੂਥ ਲਈ ਬੱਚਿਆਂ ਲਈ ਕੁਛ ਹੈਗਾ ਐਲੀਮੈਂਟ ਇੰਜੋਏ ਕਰਨ ਲਈ ਐਂਡ ਓਬਵੀਅਸਲੀ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਆ ਦਾਦੀ ਦਾਦਾ ਐਂਡ ਨਾਨੀ ਉਹਨਾਂ ਲਈ ਵੀ ਬਹੁਤ ਇੰਟਰਸਟਿੰਗ ਚੀਜ਼ ਆ ਬਿਕੋਜ਼ ਉਹ ਰਿਲੇਟ ਕਰ ਸਕਦੇ ਆ ਬਿਕੋਜ਼ ਓਬਵੀਅਸਲੀ ਦਾਦੀ ਦਾ ਮੁਕਲਾਵਾ ਹੋਇਆ ਸੀਗਾ ਨਾਨੀ ਦਾ ਵੀ ਹੋਇਆ ਸੀ ਸੋ ਆਈ ਐਮ ਐਕਸਾਈਟਿਡ ਕਿ ਮੈਂ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਬੈਠ ਕੇ ਪੂਰੀ ਫੈਮਿਲੀ ਦੇ ਨਾਲ ਬੈਠ ਕੇ ਇੰਜੋਏ ਕਰ ਸਕਦੀ ਹਾਂ ਦੇ ਆਰ ਆਲਰੇਡੀ ਵੈਰੀ ਪ੍ਰਾਊਡ ਕਿ ਮੈਂ ਕਿੱਦਾਂ ਦੀ ਫਿਲਮ ਕਰ ਰਿਹਾ ਸੋ ਸਿਮਰ ਦੇ ਨਾਲ ਪਹਿਲਾਂ ਵੀ ਅਸੀਂ ਨਿੱਕਾ ਕੀਤੀ ਹੋਈ ਹੈ ਸੋ ਇਟਸ ਆਲਵੇਸ ਸੋ ਗ੍ਰੇਟ ਟੂ ਵਰਕ ਵਿਦ ਸਿਮਰ ਐਮੀ ਦੇ ਨਾਲ ਵੀ ਬਹੁਤ ਕੰਮ ਕੀਤਾ ਇਟਸ ਅ ਪਲੇਜ਼ਰ ਸੋ ਇੱਕ ਐਂਡ ਵਾਈਟਲ ਦੇ ਨਾਲ ਬਹੁਤ ਫਿਲਮਾਂ ਕੀਤੀਆਂ ਸੋ ਇਟਸ ਅਨਦਰ ਮੰਥ ਸੋ ਓਵਰਆਲ ਅ ਵੰਡਰਫੁਲ ਐਕਸਪੀਰੀਅੰਸ ਔਰ ਬਸ ਜਸ ਹੁਣ ਐਕਸਾਈਟਡ ਰਿਹਾ ਕਿ ਦੋ ਤਿੰਨ ਦਿਨ ਰਹਿ ਗਏ ਆ ਐਂਡ ਵੀ ਨੀਡ ਯੋਰ ਸਪੋਰਟ ਸੋ ਆਮ ਹੋਪਿੰਗ ਸੀ ਐਸ ਆਲਵੇਸ ਜਿੱਦਾਂ ਸਪੋਰਟ ਕਰਦੇ ਹੋ ਪਿਆਰ ਕਰਦੇ ਹੋ ਯੂ ਸਪੋਰਟ ਦਿਸ ਫਿਲਮ ਸਰ ਥੈਂਕ ਯੂ ਮੈਮ ਸਮੀ ਸਰ ਹਾਂਜੀ ਫਸਟ ਆਫ ਆਲ ਥੈਂਕ ਯੂ ਥੋੜ੍ਹਾ ਸੀ ਲੇਟ ਸੀ ਕਰੇ ਸੀ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਕੁਛ ਕਾਰਨਾਂ ਕਰਕੇ ਅਸੀਂ ਡਲੇ ਹੋ ਗਏ ਬਾਕੀ ਜੋ ਵੀ ਵਾਈਟ ਹੈ ਅੱਜ ਅਸੀਂ ਚੱਟਣ ਜੁੜੇ ਤੋਂ ਆਪਣਾ ਸਫ਼ਰ ਜਾਰੀ ਕੀਤਾ ਅਤੇ ਪਿੱਛੇ ਕੈਰੀਅਰ ਜੱਟਾ ਵਰਗੀ ਫਿਲਮ ਵਾਪਸ ਡਲੇ ਹੋ ਗਈ ਫਿਰ ਮੁਕਲਾਵਾ ਵੀ ਇੱਕ ਅਲੱਗ ਫਿਲਮ ਆ ਜਿਵੇਂ ਸਾਰਿਆਂ ਨੇ ਦੱਸਿਆ ਕਿ ਇੱਕ ਪੀਰੀਅਡ ਫਿਲਮ ਆ ਅਗਰ ਪੀਰੀਅਡ ਦੀ ਗੱਲ ਕਰਾਂ ਤਾਂ ਪਹਿਲਾਂ ਅਸੀਂ ਪੰਜਾਬ 1984 ਕੀਤੀ ਸੀ ਉਹਦੇ ਤੋਂ ਬਿਲਕੁਲ ਅਲੱਗ ਆ ਇੰਟਰਟੇਨਿੰਗ ਇੱਕ ਪਰਿਵਾਰਕ ਫਿਲਮ ਆ ਜੇ ਪਹਿਲਾਂ ਅਗਰ ਮੁਕਲਾਵਾ ਦੀ ਗੱਲ ਕਰੀਏ ਤਾਂ ਉਹਦੀ ਇਹਦੇ 'ਚ ਹੋਰ ਕੁਛ ਐਲੀਮੈਂਟਸ ਬਹੁਤ ਵਿਖਰਮਾ ਅੱਜ ਬੀਨ ਸ਼ਰਮਾ ਸਾਹਿਬ ਨੇ ਗੱਲ ਕੀਤੀ ਸੀ ਕਿ ਮੇਰੀ ਫਿਲਮ ਆ ਮੈਂ ਉਹਦੇ ਫਿਲਮ 'ਚ ਵੀ ਹੋਵਾਂ ਆਈ ਥਿੰਕ ਮੈਂ ਇਹ ਕਹਾਂਗਾ ਕਿ ਹਰ ਇੱਕ ਜਿਹੜੇ ਵੀ ਸਾਡੇ ਕਰੈਕਟਰ ਹੈਗੇ ਨੇ ਆਪ ਖੁਦ ਹੀਰੋ ਨੇ ਹਰੇਕ ਕਰੈਕਟਰ ਦੀ ਫਿਲਮ ਮੈਂ ਅਗਰ ਭੁੱਗੀ ਬਾਈ ਦਾ ਕਰੈਕਟਰ ਦੇਖਾ ਤਾਂ ਉਹਨਾਂ ਦਾ ਬਹੁਤ ਵਧੀਆ ਕਰੈਕਟਰ ਇੱਕ ਡਿਫਰੈਂਟ ਕਰੈਕਟਰ ਉਹਨਾਂ ਨੇ ਵੀ ਪਲੇ ਕੀਤਾ ਹੋਇਆ ਅਤੇ ਮੀਡੀਆ ਦੀ ਬਦੌਲਤ ਵਾਈਟ ਹਿਲ ਸਟੈਂਡ ਕਰਦਾ ਜੀ ਤੁਸੀਂ ਸਾਨੂੰ ਅੱਗੇ ਵੀ ਬਹੁਤ ਪ੍ਰਮੋਟ ਕੀਤਾ ਹੁਣ ਵੀ ਪ੍ਰਮੋਟ ਕਰਿਓ ਅਗਰ ਚੰਗੀਆਂ ਫਿਲਮਾਂ ਅਸੀਂ ਤਾਂ ਹੀ ਲੈ ਕੇ ਆਵਾਂਗੇ ਆਡੀਅੰਸ ਤੱਕ ਅਗਰ ਜੇ ਮੀਡੀਆ ਸਾਨੂੰ ਸਾਥ ਦਿੰਦਾ ਮੀਡੀਆ ਦੇ ਸਾਥ ਨਾਲ ਆਡੀਅੰਸ ਪਹੁੰਚਦਾ ਤੋ ਪਲੀਜ਼ ਤੁਸੀਂ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਵੱਧ ਚੜ੍ਹ ਕੇ ਫਿਲਮ ਬਾਰੇ ਲਿਖੋ ਔਰ ਇੰਨਾ ਮੈਂ ਪ੍ਰੋਮਿਸ ਕਰਦਾ ਹੈ ਐਜ਼ ਅ ਵਾਈਟ ਹਿਲ ਦਿਸ ਇਜ਼ ਅ ਗੁੱਡ ਫਿਲਮ ਕੋਈ ਵੀ ਆਡੀਅੰਸ ਜਾਏਗਾ ਤਾਂ ਉਹ ਇਹ ਨਹੀਂ ਕਹੇਗਾ ਕਿ ਯਾਰ ਸ਼ਾਇਦ ਸਾਡੇ 2 ਘੰਟੇ ਖਰਾਬ ਹੋਈ ਆ ਜਾਂ ਸਾਡੇ 100-200 ਰੁਪਏ ਖਰਾਬ ਹੋਏ ਉਹ ਨਹੀਂ ਹੈ ਐਂਟਰਟੇਨਿੰਗ ਫੁੱਲ ਐਂਟਰਟੇਨਿੰਗ ਫਿਲਮ ਆ ਐਂਟਰਟੇਨ ਦੇ ਨਾਮ ਨਾਲ ਅਸੀਂ ਕਲਚਰ ਨੂੰ ਵੀ ਦੱਸਦੇ ਹਾਂ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਹਾਂ ਔਫਕੋਰਸ ਪੰਜਾਬੀ ਨੂੰ ਪ੍ਰਮੋਟ ਕਰਦੇ ਹਾਂ ਬਾਕੀ ਥੈਂਕ ਯੂ ਵਾਂਸ ਅਗੇਨ ਥੈਂਕਸ ਅ ਲੋਟ ਥੈਂਕ ਯੂ ਸਰ ਗੁੱਡ ਜੀ ਸਤਿ ਸ਼੍ਰੀ ਅਕਾਲ ਜੀ ਇਹ ਮੈਂ ਕਹਾਂਗਾ ਜੀ ਕਿ ਇੱਕ ਆਊਟਸਟੈਂਡਿੰਗ ਮੂਵੀ ਹੈ ਆਈ ਹੈਵ ਡਨ ਅ ਲੋਟ ਆਫ ਮੂਵੀਜ਼ ਪਰ ਬਹੁਤ ਸਾਰੀਆਂ ਫਿਲਮਾਂ ਐਸੀਆਂ ਦੀ ਜਿਹਦਾ ਲੋਕਾਂ ਨੂੰ ਮਜ਼ਾ ਆਉਂਦਾ ਹੈ ਪਰ ਕੁਛ ਫਿਲਮਾਂ ਐਸੀਆਂ ਦੀ ਜਿਹੜੀ ਕਰਕੇ ਸਾਨੂੰ ਸਾਡੇ ਹੋਰ ਮਜ਼ਾ ਆਉਂਦਾ ਕਿ ਕੋਈ ਚੰਗਾ ਕੰਮ ਕਰਨ ਨੂੰ ਮਿਲਿਆ ਸੋ ਮੁਕਲਾਵਾ ਇੱਕ ਉਹ ਫਿਲਮ ਹੈ ਔਰ ਸਿਮਰਜੀਤ ਜੀ ਤੋਂ ਮੈਂ ਸ਼ੁਰੂ ਹੋਵਾਂ ਇਜ਼ ਅ ਬ੍ਰਿਲੀਅੰਟ ਡਾਇਰੈਕਟਰ ਬੀ ਐਨ ਸਰ ਸ਼ਰਮਾ ਸਾਹਿਬ ਸਾਡੇ ਸਭ ਤੋਂ ਸੀਨੀਅਰ ਐਕਟਰ ਨੇ ਸੋਨਮ ਅਤੇ ਐਮੀ ਦੀ ਗੱਲ ਕਰੀਏ ਤਾਂ ਅੱਜ ਦੇ ਦੌਰ ਦੇ ਵਿੱਚ ਬ੍ਰਿਲੀਅੰਟ ਪਰਫਾਰਮਰਸ ਨੇ ਆਪਣੀ ਫਿਲਮਾਂ ਦੇ ਵਿੱਚ ਹਮੇਸ਼ਾ ਵਧੀਆ ਕੰਮ ਕਰਦੇ ਨੇ ਔਰ ਇੱਕ ਤਾਂ ਮੈਂ ਜ਼ਰੂਰ ਕਹਾਂਗਾ ਕਿ ਸਨੀ ਜੀ ਔਰ ਗੁਰਵੀਰ ਜੀ ਦੇ ਨਾਲ ਕੰਮ ਕਰਕੇ ਸ਼ਾਇਦ ਟੈਕਨੀਕਲ ਗੱਲ ਬਹੁਤ ਲੋਕ ਨਾ ਸਮਝ ਪਾਉਣ ਇੱਕ ਐਕਟਰ ਨੂੰ ਮਜ਼ਾ ਆਉਂਦਾ ਕਿਸੇ ਪ੍ਰੋਡਕਸ਼ਨ ਹਾਊਸ ਨਾਲ ਕੰਮ ਕਰਕੇ ਸੋ ਮੇਰੀ ਕਹਿੰਦਾ ਇੱਕ ਐਸਾ ਪ੍ਰੋਡਕਸ਼ਨ ਹਾਊਸ ਸ਼ਾਇਦ ਅਜੇ ਪੰਜਾਬ 'ਚ ਮੈਨੂੰ ਨਜ਼ਰ ਜਿਹੜਾ ਬਾਕਾਇਦਗੀ ਦੇ ਨਾਲ ਇੱਕ ਪ੍ਰੋਡਕਸ਼ਨ ਹਾਊਸ ਦੀ ਤਰ੍ਹਾਂ ਚੱਲਦਾ ਹੈ ਹਰ ਇੱਕ ਲੇਅਰ ਉਹਨਾਂ ਦੀ ਜਿਹੜੀ ਹੈ ਉਹ ਜ਼ਬਰਦਸਤ ਹੈ ਮੈਨੂੰ ਸਭ ਤੋਂ ਵੱਧ ਮਜ਼ਾ ਇਹਨਾਂ ਨਾਲ ਉਸ ਗੱਲ ਦਾ ਆਉਂਦਾ ਕਿ ਕੰਪਲੀਟ ਪ੍ਰੋਡਕਸ਼ਨ ਹਾਊਸ ਹੈ ਪੰਜਾਬ ਦੇ ਵਿੱਚ ਅਤੇ ਲਾਸਟ ਇਹ ਵੀ ਗੱਲ ਕਹਾਂਗਾ ਕਿ ਟ੍ਰੇਲਰ ਜਿਹੜਾ ਹੁੰਦਾ ਜਿੱਦਾਂ ਕਿਸੇ ਇਨਸਾਨ ਦੇ ਚਿਹਰੇ ਤੋਂ ਉਹਦੇ ਅੰਦਰ ਦਾ ਅੰਦਾਜ਼ਾ ਲੱਗ ਜਾਂਦਾ ਕਿ ਕਿਸ ਤਰ੍ਹਾਂ ਦਾ ਹੋਏਗਾ ਬੰਦਾ ਸੋ ਸਾਡਾ ਟ੍ਰੇਲਰ ਜਿਹੜਾ ਸਾਡੀ ਫਿਲਮ ਦਾ ਚਿਹਰਾ ਹੈ ਤੁਸੀਂ ਦੇਖ ਚੁੱਕੇ ਹੋ ਪਰ ਇੱਕ ਹੁਣ ਇਹ ਸਵਾਲ ਮੈਨੂੰ ਆ ਰਿਹਾ ਸੀ ਇੰਟਰਵਿਊ ਕਰਦੇ ਕਿ ਮੁਕਲਾਫਾ ਸ਼ਬਦ ਸ਼ਾਇਦ ਬੱਚਿਆਂ ਨੂੰ ਨਾ ਪਤਾ ਹੋਵੇ ਮੈਂ ਕਿਹਾ ਇਹੀ ਅਚੀਵਮੈਂਟ ਹੈ ਅਸੀਂ ਉਹੀ ਕਰਨਾ ਚਾਹੁੰਦੇ ਹਾਂ ਜਿਹੜਾ ਪਤਾ ਨਹੀਂ ਲੋਕਾਂ ਨੂੰ ਬੱਚਿਆਂ ਨੂੰ ਇਹੀ ਤਾਂ ਅਸੀਂ ਉਹਨਾਂ ਨੂੰ ਦੇਖ ਕੇ ਜਾਣਾ ਚਾਹੁੰਦੇ ਹਾਂ ਕਿ ਤੁਹਾਡਾ ਵਿਰਸਾ ਹੈ ਤੁਹਾਡੀ ਵਿਰਾਸਤ ਹੈ ਤੁਹਾਨੂੰ ਇਹਨਾਂ ਸ਼ਬਦਾਂ ਦਾ ਇਹਨਾਂ ਸਾਡੀਆਂ ਰਸਮਾਂ ਦਾ ਸਾਡੇ ਰੀਤੀ ਰਿਵਾਜਾਂ ਦਾ ਪਤਾ ਹੋਣਾ ਚਾਹੀਦਾ ਈਵਨ ਮੇਰੀ ਵਾਈਫ ਨੇ ਜਦੋਂ ਮੈਂ ਫਿਲਮ ਕਰ ਰਿਹਾ ਸੀ ਪੁੱਛਿਆ ਕਿਹੜੀ ਗੁਰਪ੍ਰੀਤ ਦੇ ਮੁਕਲਾਵਾ ਸੁਣਿਆ ਤਾਂ ਬਹੁਤ ਭਰੇ ਹੁੰਦਾ ਕਿੱਦਾਂ ਸੀ ਮੈਂ ਵਿਆਹ ਹੋ ਜਾਂਦਾ ਸੀ ਬਾਅਦ 'ਚ ਵਹੁਟੀ ਆਪਣੇ ਘਰ ਹੀ ਰਹਿੰਦੀ ਸੀ ਪੇਕੇ ਘਰ ਦੇ ਮਹੀਨੇ ਬਾਅਦ 2 ਮਹੀਨੇ ਬਾਅਦ ਜੋ ਟਾਈਮ ਪੀਰੀਅਡ ਹੁੰਦਾ ਸੀ ਉਸ ਹਿਸਾਬ ਨਾਲ ਸੈੱਟ ਸਾਲ ਬਾਅਦ 2-2 ਸਾਲ ਬਾਅਦ ਵੀ ਮੁਕਲਾਵਾ ਆਉਂਦਾ ਹੁੰਦਾ ਸੀ ਹਾਏ ਕਹਿੰਦੀ ਆਪਾਂ ਤੇ ਰਹਿ ਗਏ ਆਪਣੀ ਤੇ ਰਸਮ ਹੀ ਨਹੀਂ ਹੋਈ ਕਹਿੰਦੀ ਮੈਂ ਹੁਣ ਜਾਵਾਂ
ਮੈਂ ਤਾਂ ਜਹਾਜ਼ ਜਿਵੇਂ ਮੁੜ ਕੇ ਲੈਣ ਆ ਕੇ ਗੱਲ ਸੋ ਸਮੇਂ ਨਾਲ ਚੀਜ਼ਾਂ ਬਦਲਦੀਆਂ ਨੇ, ਖੂਬਸੂਰਤ ਵੀ ਲੱਗਦੀਆਂ ਨੇ, ਇਹੀ ਇਸ ਫਿਲਮ ਦੀ ਖੂਬਸੂਰਤੀ ਹੈ ਕਿ ਤੁਹਾਨੂੰ ਉਸ ਸਮੇਂ 'ਚ ਲੈ ਕੇ ਜਾਏਗਾ। ਇਹ ਇੱਕ ਮੂਵੀ ਵੀ ਇੱਕ ਤਰ੍ਹਾਂ ਦੀ ਰਾਈਡ ਹੁੰਦੀ ਹੈ, ਇਹ ਤੁਹਾਨੂੰ ਡਿਫਰੈਂਟ ਵਰਲਡ ਦੇ ਵਿੱਚ ਲੈ ਕੇ ਜਾਂਦੀ ਹੈ। ਤੁਸੀਂ ਅਸੀਂ ਰੋਲਰ ਕੋਸਟਰ 'ਤੇ ਵੀ ਬੈਠਦੇ ਹਾਂ, ਉਸ ਡਿਫਰੈਂਟ ਵਰਲਡ 'ਚ ਲੈ ਜਾਂਦੇ ਨਾ, ਜੋ ਫੀਲ ਅਸੀਂ ਕਦੇ ਨਹੀਂ ਕਰਦੇ ਤੁਹਾਨੂੰ ਫੀਲ ਆਉਂਦਾ। ਸੋ ਮੂਵੀ ਦਾ ਕੰਮ ਵੀ ਹੈ ਤੁਹਾਨੂੰ ਡਿਫਰੈਂਟ ਵਰਲਡ 'ਚ ਡਿਫਰੈਂਟ ਇਹਦਾ 'ਚ ਲੈ ਕੇ ਜਾਣਾ। ਜੇ ਮੂਵੀ ਲੈ ਜਾਏ ਤਾਂ ਕਾਮਯਾਬ ਹੈ, ਨਹੀਂ ਤਾਂ ਫਲੋਪ ਹੈ। ਪਰ ਇਹਦੀ ਮੈਂ ਗਰੰਟੀ ਲੈਂਦਾ ਕਿ 2-2.5 ਘੰਟੇ ਤੁਹਾਨੂੰ ਲੱਗੇਗਾ ਕਿ ਅਸੀਂ ਇੰਨੀ ਜਲਦੀ ਟਰੈਵਲ ਕਰਕੇ ਜੰਪ ਕਰਕੇ ਆਪਣੇ ਉਸ ਪੰਜਾਬ 'ਚ ਚਲੇ ਗਏ ਜਿਹਨੂੰ ਅਸੀਂ ਅੱਜ ਮਿਸ ਕਰ ਰਹੇ ਹਾਂ। ਬਹੁਤ ਮਿਹਰਬਾਨੀ, ਆਲ ਯੂਅਰਸ, ਥੈਂਕ ਯੂ। ਥੈਂਕ ਯੂ ਐਵਰੀਵਨ। ਨਾਓ ਐਨੀ ਕੁਐਸਚਨ ਐਨੀਵਨ? ਡਿਸਟ੍ਰੀਬਿਊਟਰ ਸਮਝਣਾ ਚਾਹੀਦਾ ਐਗਜ਼ੀਬਿਊਟਰ ਦਾ ਅੱਗੇ ਬਾਹਰ ਮੈਂ ਓਵਰਸੀਜ਼ ਦੇ ਵਿੱਚ ਡਿਸਟ੍ਰੀਬਿਊਟ ਕਰਦਾ ਤਾਂ
ओवरसी डिस्ट्रीब्यूटर्स ने क्या किया कि तो पंजाबी फिल्म दो बड़ी होने के नसीब नहीं करके जो भी पहला अनाउंस करेगा होता होगा एक करना प्रोड्यूसर से नहीं काटा होता एग्जीक्यूटिव से नहीं काटा होता एक टेक्नीशियन से नहीं काटा होता है ऑडियंस भी देखना दोनों फिल्मों देखना चाहे पर आज का देखो जी टाइम भी नहीं है इनकम रिसोर्स भी ओले साहब ने की फिल्म देखी है भैया तो फिल्म का स्पीड ठीक नहीं है मतलब देखो जी मैं कहूंगा प्रोड्यूसर आप खुद ही नहीं समझ रहे और तक इन्होंने समझा That was a good one. I think any more questions? Thank you.